जिवें ही देश चोण का ऐलान होया पार्टियां दे उम्मीदवार अपने अपने प्रचार लई पिंड पिंड जाण लगे पर हुण पिंडां च उहनां नूं विरोध का सामना भी करना पै रिहा है। अजिहा ही होया आम आदमी पार्टी दे संगरूर तो संसद रहे अते इस वार दुबारा लोक सभा दे उम्मीदवार भगवंत मान दे नाल। पहला देखो यह वीडियो। जवान तो मुकरन वाले मुर्दाबाद, भगवंत मान मुर्दाबाद, आम आदमी पार्टी मुर्दाबाद, भगवंत मान मुर्दाबाद। यह उदो होया जो मान संगरूर दे मलेरकोटला दे पिंड फरवाली विच चोन प्रचार दे दौरान गए तो पिंड दे सरपंच ने भगवंत मान तो पिंड च सर्वसम्मति नाल पंचायत बनन ते जो 5 लाख दी ग्रांट दा ऐलान कीता सी उस दे बारे विच कहा तो भगवंत मान ने पैसे ना होण दी गल कही ते इन्ने विच पिंड दा सरपंच ने भगवंत मान दे खिलाफ नारेबाजी शुरू कर दित्ती जिस दा वीडियो वायरल हो रहा है। हुण सुनो पिंड दे सरपंच दा की कहना है। भगवंत मान जी अज जी साडे पिंड आए सीगे, कल सानू पता लग गया सी, नेट ते आ गया सी उन्हां दा टाइम। असी उन्होंने चलो भाषण करिया, असी ए समझे वी पहले उन्हां नू भाषण करन दो, उस तो बाद असी 10-15 बंदे पंचायत दे उन्हां नाल गल करी जी। उन्हां नाल ये गल करी वी तुसीं सर्वसम्मति वास्ते 5 लाख दा ऐलान करिया सी तां जी, उह कहिंदे वी असीं ऐलान करिया सीगा पैसा आ नहीं सकिया, सरकार चोणां लेट करी गई, इहो जिहे बहाने जिहे लाउण लग गए। फिर मैं उन्होंने एक लैटर दिखाया जो कि कल मैनूं आया सी डाक राही, और लैटर के 1.5 लाख रुपया एक लिखा हुआ सी एस सी सैड लई। मैं कहा जी तो सानू जरूरत ही है नहीं सी भी तुसी चाहे सानू ना दिंदे, हजे तो असीं चैक भी करना भी साडे अकाउंट च आया कि नहीं। असल विच 5 लाख रुपया सर्वसम्मति लाल, हाँ जी हाँ, उहदे बारे की कहिंदे हो? असीं ना जी सर्वसम्मति 5 लाख दे लालच नूं जोर पा के करिया साडे नगर ने रल मिल के। उह कहिंदे भी 5 लाख रुपया इह तुहानूं मैं बाद दे विच दूंगा। मैं कहा जी चोण जाबता लग चुका है, ਤੁਸੀਂ ਬਾਅਦ ਸਾਨੂੰ ਪੈਸੇ ਕਦੋਂ ਦਵੋਗੇ? ਕਹਿੰਦੇ ਮੈਂ 3 ਮਹੀਨੇ ਬਾਅਦ ਦਊਂਗਾ। ਮੈਂ ਕਿਹਾ ਜੀ ਇਹ ਤਾਂ ਫਿਰ ਤੁਹਾਡੀ ਨਾਂ ਦੇਣ ਵਾਲੀ ਗੱਲ ਹੋਗੀ, ਸਾਨੂੰ ਤੁਹਾਨੂੰ ਚੋਣ ਜਾਬਤੇ ਤੋਂ ਪਹਿਲਾਂ ਦੇਣਾ ਬਣਦਾ ਜੀ, ਹਾਲਾਂਕਿ ਅਸੀਂ 2 ਗੇੜੇ ਉਹਨਾਂ ਕੋਲ ਲਾ ਕੇ ਆਏ ਹਾਂ, ਠੀਕ ਹੈ, 2 ਵਾਰ ਖੁਦ ਮਿਲੇ ਹਾਂ। ਕਹਿੰਦੇ ਸਭ ਤੋਂ ਲਿਖਾਇਆ ਵੀ ਉਹਨਾਂ ਨੇ ਵੀ 1 ਲੱਖ ਰੁਪਇਆ ਗੰਦੇ ਨਿਕਾਸ ਲਈ, 1 ਲੱਖ ਰੁਪਇਆ ਪ੍ਰਾਇਮਰੀ ਸਕੂਲ ਲਈ, 1 ਲੱਖ ਹਾਈ ਸਕੂਲ ਲਈ, 1 ਲੱਖ ਸ਼ਮਸ਼ਾਨ ਘਾਟ ਲਈ, 1 ਲੱਖ ਸ਼ਾਇਦ ਟੋਬੇ ਲਈ, 5 ਲੱਖ ਰੁਪਇਆ ਉਹਨਾਂ ਨੇ ਸਾਰਾ ਨੋਟ ਕਰਿਆ ਹੈਗਾ।
दूजे पासे पिंड दे साबका सरपंच धर्म सिंह ने दस्या कि पिछली चोणां दे समें भगवंत मान साडे पिंड च आया सी जित के ओह किसे दा धन्नवाद करन तक नहीं आया वापस पर अज जदों चोण दोबारा फिर आ गई है तां साडे पिंड आ गया है जो साडे नाल वादा कीता सी उसने पूरा नहीं कीता। पिंड इलेक्शन वेले इक दिन आया सी ओह तों बाद वादा करके मैं धन्नवाद करना हूं ना धन्नवाद करना आया ओह तों बाद हुण खड़न करके वोटां च तां अज आया साडा पिंड इहदा सारा उल्टा ना पोलिंग रखू ना कोई वोट पऊ ਇਹਨੇ ਬੇਨੜੇ ਪਿੰਡ ਚ 1250 ਪਿੰਡ ਤੋਂ ਇਹਨੂੰ ਸਭ ਤੋਂ ਵੱਧ ਵੋਟ ਪਈ ਸੀ ਬੇਨੜੇ ਪਿੰਡ ਚ ਠੀਕ ਹੈ ਉਹ ਪਿੰਡ ਇਹਨੇ ਗੋਦ ਲਿਆ ਸੀ ਉੱਥੇ ਵੀ ਜਾ ਕੇ ਇਹਨੇ ਮੂੰਹ ਨਹੀਂ ਦਿਖਾਇਆ ਇਲੈਕਸ਼ਨ ਤੋਂ ਬਾਅਦ ਇੱਕ ਵਾਰੀ ਵੀ ਨਹੀਂ ਗਿਆ ਇਹਦਾ ਕੰਮ ਇਹ ਆ ਚੁਟਕਲੇ ਸੁਣਾਉਂਦਾ ਗਾਉਣ ਵਾਲੇ ਨਚਾਰਾਂ ਵਾਲੀਆਂ ਗੱਲਾਂ ਕਰਦਾ ਇਹ ਵਿਰੋਧ ਕਰਨਗੇ ਅਜਿਹਾ ਹੀ ਕੱਲ ਹੋਇਆ ਹੈ। ਮੈਂ ਉਸ ਪਿੰਡ ਨੂੰ 3.5 ਲੱਖ ਦੀ ਗ੍ਰਾਂਟ ਦਿੱਤੀ ਹੈ। ਮਾਨ ਨੇ ਪਿੰਡ ਦੇ ਸਰਪੰਚ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹ ਸਰਪੰਚ ਚਾਹੁੰਦਾ ਸੀ ਕਿ ਉਹ ਪੈਸਾ ਉਸ ਨੂੰ ਮਿਲੇ ਅਤੇ ਉਹ ਕਿਸੇ ਦੂਜੀ ਪਾਰਟੀ ਤੋਂ ਸੰਬੰਧ ਰੱਖਦਾ ਹੈ ਇਸ ਲਈ ਅਜਿਹਾ ਕੀਤਾ ਗਿਆ ਹੈ। ਮੈਂ ਉਸ ਪਿੰਡ ਲਈ ਪਹਿਲਾਂ ਹੀ ਗ੍ਰਾਂਟ ਦੇ ਦਿੱਤੀ ਹੈ ਪਰ ਸਰਪੰਚ ਦਾ ਕਹਿਣਾ ਹੈ ਕਿ ਉਹ ਗ੍ਰਾਂਟ ਪਿੰਡ ਨੂੰ ਨਹੀਂ ਮੈਨੂੰ ਦੇਣੀ ਚਾਹੀਦੀ ਸੀ ਇਸ ਲਈ ਇਹ ਵੀਡੀਓ ਬਣਾਈ ਗਈ ਹੈ। ਦੇਖੋ ਕੁਛ ਇਹ ਇਸ ਤਰ੍ਹਾਂ ਦੇ ਅਨਸਰ ਹੁਣ ਆਉਣ ਵਾਲੇ ਦਿਨਾਂ 'ਚ ਪੈਦਾ ਕਰਨਗੇ ਪੇਸ਼ ਕਰਨਗੇ ਜਿਹੜੇ ਸਾਡੀਆਂ ਰੈਲੀਆਂ ਦੇ ਵਿੱਚ ਕੋਈ ਵਿਘਨ ਪਾਉਣ ਦਾ ਜਿਹੜਾ ਪਲਾਨ ਬਣਾ ਕੇ ਆਉਣਗੇ। ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਵੱਲੋਂ ਬਤੌਰ MP ਮੈਂ ਆਪਣਾ ਰਿਪੋਰਟ ਕਾਰਡ ਲੈ ਕੇ ਜਾਊਂਗਾ। ਲੋਕ ਉਹਨੂੰ ਕਿੰਨੇ ਨੰਬਰ ਦਿੰਦੇ ਨੇ 23 ਮਈ ਨੂੰ ਮਸ਼ੀਨਾਂ ਦੱਸ ਦੇਣਗੀਆਂ। ਕਈ ਸਰਪੰਚ ਇਹ ਚਾਹੁੰਦੇ ਨੇ ਜਿਹੜੇ ਕਿਸੇ ਹੋਰ ਪਾਰਟੀ ਨਾਲ ਸੰਬੰਧ ਰੱਖਦੇ ਨੇ ਕਿ ਉਹ ਸਾਨੂੰ ਪੈਸੇ ਦਿੱਤੇ ਜਾਣ ਜਿਹੜੇ ਅਸੀਂ ਸਰਬਸੰਮਤੀ ਵਾਲੇ। ਉਸ ਪਿੰਡ ਦੇ ਵਿੱਚ 3.5 ਲੱਖ ਰੁਪਇਆ ਚਲਾ ਗਿਆ ਤਾਂ ਸਰਪੰਚ ਕਹਿੰਦਾ ਸਕੂਲ ਨੂੰ ਨਾ ਦਿਓ ਸਾਨੂੰ ਮੈਨੂੰ ਦਿਓ। ਉਸ ਪਿੰਡ ਦੇ ਵਿੱਚ SC ਦਲਿਤਾਂ ਦੀ ਧਰਮਸ਼ਾਲਾ 'ਤੇ ਸ਼ੈੱਡ ਪਾਉਣ ਲਈ 1.5 ਲੱਖ ਦੇਤਾ ਉਹ ਕਹਿੰਦਾ ਉੱਥੇ ਨਾ ਦਿਓ ਸਾਨੂੰ ਨਹੀਂ ਚਾਹੀਦਾ। ਪਾਣੀ ਦੀ ਟੈਂਕੀ ਦੇਤੀ ਕਹਿੰਦਾ ਉਹ ਟੈਂਕੀ ਨਾ ਦਿਓ ਮੈਨੂੰ ਦਿਓ। ਸੋ ਇਸ ਤਰ੍ਹਾਂ ਨਹੀਂ ਹੋ ਸਕਦਾ। ਅਸੀਂ ਪਿੰਡ ਦੇ ਵਿਕਾਸ ਵਾਸਤੇ ਵਾਅਦਾ ਕੀਤਾ ਸੀ ਔਰ ਜਿੰਨੇ ਵੀ ਵਾਅਦਾ ਕੀਤਾ ਸੀ ਅਸੀਂ ਨਿਭਾਵਾਂਗੇ। ਜਾਣਬੁੱਝ ਕੇ ਝਗੜਨਾ ਚਾਹੁੰਦੇ ਸੀਗੇ ਜਿਸ ਤਰ੍ਹਾਂ ਵੀਡੀਓ ਇੱਕ ਵਾਇਰਲ ਕੀਤੀ ਸੀ। ਵੀਡੀਓ ਬਣਾ ਕੇ ਵਾਇਰਲ ਕਰਨ ਵਾਲੇ ਚੱਕਰਾਂ 'ਚ ਉਹਨਾਂ 'ਚ ਸਸਤੀ ਸ਼ੋਹਰਤ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਪਰ ਲੋਕ ਸਾਡੇ ਨਾਲ ਨੇ ਅਤੇ ਉਹ ਡੈਮੋਕ੍ਰੈਟਿਕ ਰਾਈਟ ਆ ਕਿਸੇ ਹੋਰ ਪਾਰਟੀ ਨਾਲ ਉਹਨਾਂ ਨੂੰ ਵੀ ਸਵਾਲ ਪੁੱਛਣ। ਮੈਂ ਤਾਂ ਕਹਿੰਦਾ ਵਧੀਆ ਗੱਲ ਹੈ ਲੋਕ ਸਵਾਲ ਪੁੱਛਣ ਵਾਲੇ ਹਿੰਮਤ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੇ ਦਿੱਤੀ ਉਹਨਾਂ ਨੂੰ। ਮੋਗਾ DC ਵੱਲੋਂ ਤੁਹਾਨੂੰ ਨੋਟਿਸ ਜਾਰੀ ਕੀਤਾ? ਮੈਨੂੰ ਨਹੀਂ ਨੋਟਿਸ ਜਾਰੀ ਕੀਤਾ, ਪ੍ਰਬੰਧਕਾਂ ਨੂੰ ਜਾਰੀ ਕੀਤਾ ਹੈ। ਅਚਾਨਕ ਚੋਣ ਜਾਬਤਾ ਲੱਗ ਗਿਆ, ਪਹਿਲਾਂ ਤੋਂ ਰੱਖੀ ਹੋਈ ਸੀ ਜਨ ਸਭਾ, ਤਾਂ ਉਹ ਆਪਣਾ ਜਵਾਬ ਜਿਹੜਾ ਸਾਡੀ ਜਿਹੜੀ ਮੋਗਾ ਦੀ ਟੀਮ ਹੈ ਉਹ ਦੇ ਰਹੀ ਹੈ। ਚੱਕਦੇ TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈੱਲ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲਿਓ।